शुरू करदा अल्लाह ताला दे नां तों जो बड़ा मेहरबान ते निहायत ही रहम करन वाला है। अज तुहाडे सब नाल इह जानकारी सांझी करदे होए मैनूं बड़ी खुशी और शुकर महसूस हो रहा है कि बीती रात लुधियाणा दी सारी मस्जिदां दे इमाम साहिबान, प्रधान साहिबान और अलग अलग मुसलमान जिहड़ियां संस्थावां है उहनां दी मीटिंग असीं बुलाई सीगी और मरहूम शाही इमाम मौलाना हबीबुर रहमान साहब सानी लुधियानवी जेडे कि बीती 10 सितंबर नूं जिन्हां दा देहांत हो गया उन्हां दा एक ख्वाब सी ते असी एक लंबे समय तो इहदे ते कोशिश भी कर रहे सीगे ते एक मैं समझदा कि लंबी मेहनत तो बाद असी सारिआं ने कल शामे सर्वसम्मति दे नाल फैसला किया है कि बेटियां दे लई लुधियाणे दा मुस्लिम समाज जिहड़ा है वह हबीब गर्ल्स कॉलेज की जिहड़ी है स्थापना करेगा जी। इंशाल्लाह हबीब गर्ल्स कॉलेज जिहड़ा है वह 3 एकड़ जगह दे विच बनाया जाएगा, जगह उहदे लई लै लिती गई है और हबीब गर्ल्स कॉलेज जिहड़ा है जनरल कॉलेज होएगा जिहदे च किसी भी धर्म दियां राष्ट्र दियां बेटियां जिहड़ी भी लोग भारत दे विच रहिंदे ने उहनां दी बेटियां जिहड़ियां ने उस कॉलेज दे विच आराम दे नाल तालीम हासिल कर सकनगियां। जिन्ने भी आम जनरल कोर्सिस हुंदे ने बीएड दे, एमए दे, बीए दे या प्लस वन या प्लस टू आने वाले समय कॉलेजां शुरू होएगी वो या कुछ होर प्रोफेशनल कोर्सिस जिहड़े ने अलग अलग यूनिवर्सिटियां तो अप्रूव करवा के इस कॉलेज दे विच रखे जाणगे ते मुस्लिम समाज वल्लों पंजाब दी धरती ते खोलिया जाण वाला इह पहला कॉलेज होएगा। लेकिन इस कॉलेज दे विच बिना किसी धार्मिक पाबंदी दे सर्व धर्म दी बेटियां नूं इस गल दी इजाज़त होएगी कि वो हबीब गर्ल्स कॉलेज दे विच तालीम हासिल कर सकन। अज तो कुछ महीने पहला कर्नाटक दे विच एक विवाद चलिया सी, उस विवाद दे दौरान एक गल सामने आई कि कुछ लोगों ने कहा कि हिजाब पा के कुछ लोग पढ़नगे कुछ लोग नहीं पढ़नगे। साडी कॉलेज की जिहड़ी मैनेजमेंट असी बनाई और जिहड़ा एडवाइजरी बोर्ड बनाया उस पहले दिन ही यह गल बिल्कुल साफ कर दी गई है कि अगर कोई मुसलमान बेटी हिजाब पा के आएगी, सिख बच्ची दस्तार बने और कोई हिंदू बेटी तिलक लगा के आए अपने धर्म के रीति रिवाज नाल आए, कोई ईसाई बेटी अपने धर्म के रीति रिवाज नाल आए, कोई दलित समाज की बेटी, जैन समाज की बेटी, जेड़े भी ट्राइब्स का जेड़ी भी बेटी जेड़ी भी भारत की धी अपने जेड़े रस्मों रिवाज के मुताबक अपने कपड़िया दे विच जो उन्हां दा धर्म उन्हां नूं इजाज़त दिंदा जां उन्हां दियां कबायली रिवायतां उन्हां नूं इजाज़त दिंदियां जां साडे पंजाब दी जिहड़ी मिट्टी है जिहड़ी साडी पंजाब दी रिवायत है उह इजाज़त दिंदी है, उन्हां नूं पूरी खुली आज़ादी होएगी कि बेटियां जिहड़ियां अपनी मर्जी दे मुताबक अपने धर्म दे मुताबक अपनी रिवायत दे मुताबक अपना लिबास पा के जिहड़ी है इस कॉलेज तालीम हासिल कर सकनगियां, उन्हां दे उत्ते किसी भी किस्म दी कोई पाबंदी जिहड़ी है उह नहीं लगाई जाएगी। ਇਹ ਅਸੀਂ ਹਾਰਡਿਸ ਵਰਲਡ ਤੋਂ ਥੋੜ੍ਹਾ ਜਿਹਾ ਜਦੋਂ ਤੁਸੀਂ ਲੁਧਿਆਣੇ ਵੱਲ ਨੂੰ ਆਓਗੇ ਕਾਦੀਆਂ ਪਿੰਡ 'ਚ ਐਂਟਰੈਂਸ ਕਰਦੇ ਹੀ ਸਾਹਮਣੇ ਬਿਲਕੁਲ ਸਾਹਮਣੇ ਬਣਾਇਆ ਜਾ ਰਿਹਾ, ਇਹਦੀਆਂ ਡਰਾਇੰਗਸ ਵਗੈਰਾ ਜਿਹੜੀਆਂ ਉਹ ਫਾਈਨਲ ਹੋ ਰਹੀਆਂ, ਜਗ੍ਹਾ ਜਿਹੜੀ ਹੈ ਉਹ ਲੈ ਲਿੱਤੀ ਗਈ ਹੈ ਔਰ ਨਕਸ਼ਾ ਜਿਹੜਾ ਇਹਦਾ ਜਲਦੀ ਬਹੁਤ ਖੂਬਸੂਰਤ ਤਰੀਕੇ ਨਾਲ ਤਿਆਰ ਕੀਤਾ ਜਾਏਗਾ। ਔਰ ਤੁਹਾਨੂੰ ਇਹ ਵੀ ਦੱਸ ਦਵਾਂ ਜਿੱਦਾਂ ਆਪਾਂ ਦਸਵੰਧ ਕੱਢਦੇ ਹਾਂ ਲੁਧਿਆਣੇ ਦੀ ਸਾਰੀ ਮਸਜਿਦਾਂ ਦੇ ਜਿਹੜੇ ਲੋਕ ਨੇ ਉਹ ਔਰ ਜਿੰਨੇ ਸਾਡੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ ਪਹਿਲ ਉਹਨਾਂ ਨੂੰ ਅਸੀਂ ਕਿਹਾ ਕਿ ਅਸੀਂ ਸਾਰਿਆਂ ਨੇ ਆਪਣੀ ਜਿਹੜੀ ਜ਼ਕਾਤ ਦਾ ਪੈਸਾ ਹੈ ਜਿਹੜਾ ਹਰ ਸਾਲ ਅਲੱਗ ਅਲੱਗ ਲੋਕ ਸਾਡੇ ਕੋਲ ਆਉਂਦੇ ਨੇ ਜਾਂ ਬਾਹਰਲੀ ਸਟੇਟਾਂ ਤੋਂ ਲੋਕ ਸਾਡੇ ਕੋਲ ਚੰਦਾ ਲੈਣ ਲਈ ਆਉਂਦੇ ਨੇ, ਅਸੀਂ ਇਸ ਵਾਰ ਆਪਣੀ ਜ਼ਕਾਤ ਦੇ ਪੈਸੇ ਦੇ ਨਾਲ ਆਪਣੇ ਮੁਤਾਹਰ ਮਾਲ ਦੇ ਨਾਲ ਅਸੀਂ ਕਿਤੇ ਬਾਹਰ ਕਿਸੇ ਕੋਲ ਕੋਈ ਮੰਗਣ ਲਈ ਨਹੀਂ ਜਾਵਾਂਗੇ, ਅਸੀਂ ਆਪਣਾ ਦਸਵੰਧ ਜਿਹੜਾ ਇਕੱਠਾ ਕਰਕੇ ਔਰ ਉਹਦੇ 'ਚ ਅਸੀਂ ਸਾਰੇ ਭਾਈਚਾਰਿਆਂ ਨੂੰ ਜਿਹੜੇ ਵੀ ਚਾਹੇ ਕੋਈ ਸਿੱਖ ਭਰਾ ਹੈ ਚਾਹੇ ਹਿੰਦੂ ਭਰਾ ਹੈ ਜਾਂ ਕੋਈ ਹੋਰ ਸਮੁਦਾਇ ਦੇ ਲੋਕ ਨੇ ਉਹ ਵੀ ਅਗਰ ਇਹ 'ਚ ਕੰਟਰੀਬਿਊਟ ਕਰਨਾ ਚਾਹਣਗੇ ਤਾਂ ਉਹਨਾਂ ਨੂੰ ਵੀ ਇਜਾਜ਼ਤ ਹੋਏਗੀ। ਇਹ ਬਿਲਕੁਲ ਖਾਲਸ ਤਰੀਕੇ ਦੇ ਨਾਲ ਯਾਨੀ ਲੋਕਾਂ ਦੀ ਪਾਕ ਕਮਾਈ ਦੇ ਨਾਲ ਇਹ ਕਾਲਜ ਜਿਹੜਾ ਉਹ ਤਾਮੀਰ ਕੀਤਾ ਜਾਏਗਾ ਔਰ ਇਹਦੇ 'ਚ ਬੜੀ ਗੱਲ ਇੱਕ ਇਹ ਹੋਵੇਗੀ ਕਿ ਇਹ ਜਿਹੜਾ ਕਾਲਜ ਹੈ ਅਹਿਰਾਰ ਫਾਊਂਡੇਸ਼ਨ ਜਿਹੜੀ ਸਾਡੀ ਕਿ ਐਨ ਜੀ ਓ ਹੈ ਉਹਦੇ ਅਧੀਨ ਹੈ। ਅਹਿਰਾਰ ਫਾਊਂਡੇਸ਼ਨ ਵੱਲੋਂ ਜਦ ਇਸ ਕਾਲਜ ਦੀ ਤਾਮੀਰ ਕੀਤੀ ਜਾਣੀ ਹੈ ਅਤੇ ਜਿਹੜਾ ਅਸੀਂ ਪਹਿਲਾ ਮਤਾ ਪਾਇਆ ਉਹਦੇ 'ਚ ਜਿੱਥੇ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ ਔਰ ਇਹ ਵੀ ਕਹਿ ਦਿੱਤਾ ਹੈ ਕਿ ਇਹ ਜਿਹੜਾ ਕਾਲਜ ਹੈ ਜਿੰਨੀਆਂ ਵੀ ਗਰੀਬ ਬੇਟੀਆਂ ਹੋਣਗੀਆਂ
ਜਿਨ੍ਹਾਂ ਦੇ ਮਾਂ ਬਾਪ ਸਿਰਫ ਇੱਕ ਆ ਕੇ ਇੰਨੀ ਗੱਲ ਕਹਿ ਦੇਣ ਕਿ ਸਾਡੇ ਕੋਲ ਪੈਸੇ ਨਹੀਂ ਹੈ ਪੜ੍ਹਾਉਣ ਲਈ, ਕੋਈ ਕਿੰਤੂ ਪਰਿੰਤੂ ਨਹੀਂ, ਕੋਈ ਕਿੰਤੂ ਪਰਿੰਤੂ ਨਹੀਂ। ਜਿੱਦਾਂ ਅਸੀਂ ਲੋਕਡਾਊਨ ਦੇ ਵਿੱਚ ਬੜੇ ਸ਼ਾਹ ਇਮਾਮ ਸਾਹਿਬ ਨੇ ਕਿਹਾ ਸੀ ਕਿ ਵੀ ਅਸੀਂ ਚਾਹੁੰਦੇ ਕਿ ਵੀ ਲੋਕਾਂ ਦਾ ਆਤਮ ਸਨਮਾਨ ਰਹੇ, ਸਿਰਫ ਤੁਸੀਂ ਫੋਨ ਕਰੋ ਅਤੇ ਰਾਸ਼ਨ ਘਰ ਤੁਹਾਡੇ ਕੋਲ ਹੈ ਜਾਂ ਨਹੀਂ ਹੈ। ਜ਼ਰੂਰੀ ਨਹੀਂ ਕਿ ਇੱਕ ਬੰਦਾ ਝੂਠ ਬੋਲਦਾ ਅਤੇ ਉਹਦੇ ਚੱਕਰ 'ਚ ਜਿਹੜੇ ਬਾਕੀ 90 ਲੋਕ ਨੇ ਉਹਨਾਂ ਨੂੰ ਛੱਡ ਦਿੱਤਾ ਜਾਵੇ। ਇਸ ਲਈ ਜਿਹੜੀਆਂ ਵੀ ਜ਼ਰੂਰਤਮੰਦ ਬੇਟੀਆਂ ਜਿਨ੍ਹਾਂ ਦੇ ਮਾਂ ਬਾਪ ਇਹ ਚਾਹੁੰਦੇ ਨੇ ਕਿ ਉਹਨਾਂ ਦੀ ਬੇਟੀ MA ਕਰ ਲਏ, BEd ਕਰ ਲਏ, ਉਹਨਾਂ ਦੀ ਬੇਟੀ ਲੋਅ ਕਰ ਲਵੇ, ਅਤੇ ਉਹਨਾਂ ਦੇ ਕੋਲ ਇੰਨੇ ਪੈਸੇ ਨਹੀਂ ਹੈ ਕਿ ਉਹ ਅੱਛੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਆਪਣੇ ਬੱਚੇ ਨੂੰ ਪੜ੍ਹਾ ਸਕਦੇ ਨੇ। ਇੱਦਾਂ ਦੀਆਂ ਸਾਰੀਆਂ ਬੇਟੀਆਂ ਨੂੰ ਅਹਿਰਾਰ ਫਾਊਂਡੇਸ਼ਨ ਜਿਹੜੀ ਹੈ ਉਹ ਹਬੀਬ ਕਾਲਜ ਦੇ ਵਿੱਚ ਜਿਹੜੀ ਹੈ ਉਹਨਾਂ ਨੂੰ ਮੁੱਖ ਫ੍ਰੀ ਜਿਹੜੀ ਹੈ ਸਿੱਖਿਆ ਦੇਗੀ। ਇਹਦੇ ਨਾਲ ਨਾਲ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਇਸ ਕਾਲਜ ਦਾ ਨਾਮ ਜਿਹੜਾ ਹੈ ਉਹ ਮਰਹੂਮ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਨੂੰ ਸਮਰਪਿਤ ਹੈ। ਉਹਨਾਂ ਨੇ ਹੀ ਇਸ ਕਾਲਜ ਦੇ ਬਾਰੇ ਖਾਬ ਦੇਖਿਆ ਸੀ, ਸਾਨੂੰ ਕਿਹਾ। ਅੱਜ ਤੋਂ ਕਈ ਸਾਲ ਪਹਿਲਾਂ ਕੁਝ ਡਰਾਇੰਗਾਂ ਤਿਆਰ ਹੋਈਆਂ, ਪਾਈਪਲਾਈਨ 'ਚ 3 ਇਦਾਰੇ ਬਣਾਏ ਗਏ। ਇਹ ਤੋਂ ਅਗਲਾ ਪ੍ਰੋਜੈਕਟ ਜਿਹੜਾ ਸਾਡਾ ਲੜਕਿਆਂ ਦੇ ਲਈ ਹੈ, ਉਹਦੇ 'ਚ ਅਸੀਂ ਹਬੀਬ ਐਡਵਾਂਸ ਟ੍ਰੇਨਿੰਗ ਸੈਂਟਰ ਜਿਹੜਾ ਲੈ ਕੇ ਆਵਾਂਗੇ ਅਗਲੇ ਸਾਲ, ਜਿਹਦੇ 'ਚ ਜਿਹੜੇ ਮੁੰਡੇ 10th ਕਰ ਲਏ, 10+2 ਕਰ ਚੁੱਕੇ, BA ਕਰ ਚੁੱਕੇ, ਫਿਰ ਵਿਹਲੇ ਨੇ ਔਰ ਉਹ ਐਸੇ ਕੋਰਸਿਸ ਕਰਨਾ ਚਾਹੁੰਦੇ ਨੇ ਕਿ ਉਹ ਤੋਂ ਬਾਅਦ ਉਹਨਾਂ ਨੂੰ ਨੌਕਰੀ ਲੱਗ ਸਕਦੀ ਹੈ। ਲੇਕਿਨ ਜਿੱਦਾਂ ਟੈਲੀ ਦਾ ਪ੍ਰੋਗਰਾਮ ਕਰਨਾ ਉਹ ਕਹਿੰਦੇ 20,000 ਰੁਪਏ ਚਾਹੀਦਾ, ਗ੍ਰਾਫਿਕ ਸਿੱਖਣਾ 60,000 ਰੁਪਏ ਚਾਹੀਦਾ। ਇੱਦਾਂ ਦੇ ਜਿੰਨੇ ਪ੍ਰੋਗਰਾਮ ਹੈ ਜਿਹੜੇ ਕਿ ਜ਼ਿਆਦਾ ਪੈਸੇ ਦੇਣ ਤੋਂ ਬਾਅਦ ਬੰਦਾ ਨੌਕਰੀ ਲੱਗਦਾ ਹੈ, ਚਾਹੇ ਉਹ ਮਾਸ ਕਮਿਊਨੀਕੇਸ਼ਨ ਦੇ ਹੋਣ, ਚਾਹੇ ਉਹ ਕੰਪਿਊਟਰ ਨਾਲ ਰਿਲੇਟਡ ਹੋਣ, ਉਹਨਾਂ ਬੇਟਿਆਂ ਦੇ ਲਈ ਵੀ ਕਿ ਜਿਨ੍ਹਾਂ ਨੇ, ਕਿਉਂਕਿ ਬੇਟਾ ਔਰ ਬੇਟੀ ਜਿਹੜੇ ਹੈ ਉਹ ਦੋਨੋਂ ਸਮਾਜ ਦੇ ਇੱਕ ਮਜ਼ਬੂਤ ਥੰਮ ਨੇ, ਅਤੇ ਬੇਟੀਆਂ ਦੇ ਨਾਲ ਨਾਲ ਅਗਲਾ ਪ੍ਰੋਗਰਾਮ ਜਿਹੜਾ ਸਾਡੇ ਅਗਲੇ ਸਾਲ ਤੁਹਾਨੂੰ ਅਸੀਂ ਫਿਰ ਖੁਸ਼ਖਬਰੀ ਦੇਵਾਂਗੇ ਕਿ ਬੇਟਿਆਂ ਦੇ ਲਈ ਵੀ ਅਸੀਂ ਸਕਿੱਲ ਡਿਵੈਲਪਮੈਂਟ ਜਿਹੜੀ ਹੈ ਉਹ ਇਹਦੇ ਨਾਲ ਹੀ ਲੈ ਕੇ ਆਵਾਂਗੇ। ਉਹਨਾਂ ਨੂੰ ਵੀ ਫ੍ਰੀ ਕੋਰਸਿਸ ਸਿਖਾ ਕੇ ਰਿਕਿਊਰਮੈਂਟ ਕਰਾਂਗੇ ਉਹਨਾਂ ਕੰਪਨੀਆਂ ਦੇ ਲਈ ਜਿੱਥੇ ਲੋਕ ਮੁਲਾਜ਼ਮ ਲਾ ਕੇ ਆਪਣਾ ਘੱਟੋ ਘੱਟ ਕੰਮ ਸਿੱਖ ਸਕਣ। ਪੰਜਾਬ ਦੇ ਲੋਕਾਂ ਨੂੰ ਇਸ ਵੇਲੇ ਜਿਹੜੇ ਗਰੀਬ ਵੀ ਲੋਕ ਨੇ, ਖਾਸ ਕਰ ਉਹਨਾਂ ਨੂੰ ਔਰ ਜਿਹੜੇ ਵਿਹਲੇ ਨੇ ਉਹਨਾਂ ਨੂੰ ਸਭ ਤੋਂ ਜ਼ਰੂਰਤ ਮੈਂ ਸਮਝਦਾ ਕੰਮ ਦੀ ਹੈ, ਔਰ ਬੇਟੀ ਦੇ ਵੱਲ ਜ਼ਿਆਦਾ ਤਵੱਜੋ ਅਸੀਂ ਤਾਂ ਦੇਣਾ ਚਾਹੁੰਦੇ ਹਾਂ ਕਿ ਅਗਰ ਅਸੀਂ ਇੱਕ ਬੇਟੀ ਨੂੰ ਪੜ੍ਹਾ ਲਈਏ ਤਾਂ ਇਹਦਾ ਮਤਲਬ ਹੈ ਕਿ ਪੂਰਾ ਪਰਿਵਾਰ ਜਿਹੜਾ ਹੈ ਉਹ ਪੜ੍ਹ ਲਿਖ ਜਾਏਗਾ। ਅਤੇ ਇਨਸ਼ਾਅੱਲਾ 10 ਸਤੰਬਰ ਜਿਹੜੀ ਹੈ, ਹੁਣ ਆਉਣ ਵਾਲੀ 10 ਸਤੰਬਰ ਹੈ, 10 ਸਤੰਬਰ ਤੱਕ ਸਾਰੀਆਂ ਉਹਦੀਆਂ ਫੋਰਮੈਲਿਟੀਜ਼ ਜਿਹੜੀਆਂ ਪੇਪਰਸ ਦੀਆਂ ਔਰ ਬਿਲਡਿੰਗ ਦੇ ਨਕਸ਼ੇ ਵਗੈਰਾ ਥੀਮ ਸਭ ਕੁਝ ਤਿਆਰ ਹੋਏਗਾ। 10 ਸਤੰਬਰ ਨੂੰ ਇੱਕ ਬੜੇ ਪ੍ਰੋਗਰਾਮ ਦੇ ਵਿੱਚ ਹਬੀਬ ਗਰਲਸ ਕਾਲਜ ਦੀ ਨੀਂਹ ਰੱਖੀ ਜਾਏਗੀ ਔਰ ਅਗਲੇ ਸਾਲ ਇਨਸ਼ਾਅੱਲਾ ਤਾਲਾ ਇਹ ਜਿਹੜਾ ਰਨਿੰਗ ਦੇ ਵਿੱਚ ਆ ਜਾਏਗਾ।